भाई मरदाना जी एक बारी बहुत प्यार चाहे कुछ लफज बोले वो सुने हो उस बोली च बोलने का यतन करांगे। बाबा तैं खुदा का डोम हो तेरा डोम आको साथ ना। बाबा तैं खुदा का डोम हो तेरा डोम ऐ प्यार करियो। बाबा तैं खुदा नू देखिया हो तुद नू देखिया तीजे लफज वेखो। बाबा तैं खुदा नू पाया हो तुद नू पाया आखो साथ ना। दोबारा बोलन लगे। बाबा तैं खुदा का डूम हो तेरा डूम तैं खुदा नू देखिया हो तुद नू देखिया तैं खुदा नू पाया हो तुद नू पाया। चौथे लफज बड़े प्यार ने। बाबा तेरा कहा खुदा करता है मेरा कहा तू करता है आखो सतनाम। गुरु नानक साहब कहते मरदाना जी इना प्यार कर रहे हो कहना की चाहते हो गल का माड़ा इशारा ले जाना। इना प्यार कर रहे हो कहना की चाहते हो। भाई मरदाना जी कहते बाबा नानक मैं ये कहना चाहना मेरी भी तेरे चरणा नाल निभ जे मेरी कुल दी भी तेरे चरणा नाल निभ जे। गज के आखो साहब मेरी भी तेरे चरणा नाल निभ जे मेरी कुल भी ओदी भी तेरे चरणा नाल निभ जे। जेड़ा जवाब बाबा जी ने दिता गुरु नानक साहब ने उनू झोली च पवा के खड़े हो की मंगदा कहिंदा जी मेरी मेरी कुल दी तुहाडे चरणा नाल निभ जे। ते गुरु नानक साहब पता की कहिंदे मरदानिया तेरी कुल विच्चों जेड़ा जपजी साहब नाल जुड़िया रहेगा वह मैनू पाएगा आखो सतनाम। आज गुरु नानक जप जप सद जीव पांच दिन पहले पांच दस दिन पहले एक बीबी का पति चढ़ाई कर गया 65 साल की उम्र बड़ा वराग बड़े अखां चू बहुत रोना बच्चिया ना लिंग सी मैं जाना पाया घर गल की कुंडी समझो 2019 यह मैं जी इन्हें क्यों मन भर रहे एक ने तो जाना ही होंगे पहले आखो सतना। हाँ या तुसी जाना सी जा मैं कहते याद सताउंदी वो सीन वो याद कोई कपड़े आ जाते कोई किवें। फिर दास ने इको गल कही मैं कह जदों मन भरे कोई उन्होंने चीज वेख के कपड़े वेख के तस्वीर वेख के मैं कह जदों मन भरे कुछ ना कर जदों मन भरे ना कोई चीज वेख के इको काम करो गुटका साहब लै लो जपजी साहब दे एक दो पाठां दी हाजरी लाओ। मैं कह मैं गुरु की हजूरी कहना उन्होंने भी शांति मिलेगी तो तुहानू भी शांति मिलेगी। आ है गुरु नानक दा अज मंग रहे हैं गुरु नानक जप जप सद जीवा आ जप जप सद जीवा कि तुहाडी लाइफ में कोई उतार चढ़ा ओ जड़ा बाबा नानक ने मरदाना जी नू कहा ना तेरी कुल चो जड़ा जपजी साहब नाल जुड़िया रहेगा उत्ते मेरी कला वरत देगी आखो सतनाम। यकीन जाने कल दे दिल्ली आए हुए निकले नत्ती दे पे पुछो साहब मैनू कल ही फोन आया ओ उहदे बेटे दा
कहिंदे बस उह निघी जी कुंडी मेरी माता ने दिमाग च पा ली है। उस दिन तो रोने मुक गए है, धोने मुक गए है, कल्पना मुक गई भी जदों याद जाए इतना मन भर दे। गुटका साहब लेंदे है, जपजी साहब दे एक दो पाठ करदे ते करन तो बाद कहिंदे मैनूं शांति मिल गई। आखो सतनाम। ਇਹ ਨਿਰੀ ਇਹ ਚੀਜ਼ ਨਹੀਂ ਕੁਝ ਵੀ ਤੁਹਾਡੀ ਲਾਈਫ ਚ ਜੋ ਵੀ ਉਤਾਰ ਚੜਾ ਆਉਣ ਜੇ ਵਾਹਿਗੁਰੂ ਉੱਚਾ ਲੈ ਜੇ ਤੇ ਤਾਂ ਵੀ ਜਪਜੀ ਸਾਹਿਬ ਦਾ ਲੜ ਫੜ ਲਓ। ਜਿੰਨਾ ਕੁੱਚਾ ਖੜਿਆਈ ਹੁਣ ਵਾੜ ਲਾਈ ਰੱਖੀ। ਆਖੋ ਸਾਧਨਾ। ਜੇ ਥੱਲੇ ਲੈ ਆਵੇ ਜਪਜੀ ਸਾਹਿਬ ਦਾ ਲੜ ਸੰਭਾਲੇਗਾ। 2019 ਸਾਡਾ ਇਹੋ ਜਿਹਾ ਆਵੇ, ਆਪਣੀ ਭਗਤੀ ਲਾਏ, ਹਰ ਚੀਜ਼ ਵਿੱਚ ਗੁਰਬਾਣੀ ਤੋਂ ਬਿਨਾਂ ਤੁਰੀਏ ਹੀ ਨਾ। ਗੱਜ ਕੇ ਆਖੋ ਸਾਥ, ਇਹੀ ਗੁਰੂ ਨਾਨਕ ਹੈ। ਵਾਹਿਗੁਰੂ ਧਰਤੀ ਤੇ ਇੱਕ ਸਿੱਖ ਧਰਮ ਹੈ ਜਿਹਦੇ ਵਿੱਚ ਤੁਹਾਨੂੰ ਇਹ ਚੀਜ਼ ਦੇ ਦਰਸ਼ਨ ਹੁੰਦੇ ਹੈ। ਸਾਰੇ ਅਵਤਾਰ ਸਤਿਕਾਰ ਯੋਗ ਨੇ, ਪਰ ਆਏ ਤੇ ਡਿਊਟੀ ਦੇ ਕੇ ਗਏ, ਇੱਕ ਗੁਰੂ ਨਾਨਕ ਗਏ ਨਹੀਂ। ਦਸਵੇਂ ਜਾਮੇ ਤੋਂ ਬਾਅਦ ਜੁਗੋ ਜੁਗ ਟਲ ਗੁਰੂ ਗ੍ਰੰਥ ਸਾਹਿਬ ਦੇ ਰੂਪ ਸਾਰੀ ਦੁਨੀਆਂ ਤੇ ਟਿਕ ਗਏ। ਬੇੜਾ ਪੰਨਾ ਲਾਉਣ ਦਾ ਗੁਰੂ ਲਫ਼ਜ਼ ਲੱਗਦਾ, ਬਾਕੀ ਵੀ ਸਾਰੇ ਸਰਕਾਰ ਯੋਗ ਨੇ, ਪਰ ਗੁਰੂ ਰਮਾਇਣ ਨਹੀਂ, ਗੁਰੂ ਗੀਤਾ ਨਹੀਂ, ਗੁਰੂ ਪੁਰਾਣ ਨਹੀਂ। ਇੱਥੇ ਨਾਂ ਲਾਂਗੇ ਤੇ ਕਹਾਂਗੇ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ। ਕਿਉਂ ਕਹਿੰਦੇ ਆ? ਜੋਤ ਟਿਕਾਈ ਗਏ ਨਹੀਂ, ਟਿਕ ਗਏ। ਆਖੋ ਸਤਨਾਮ। ਟਿਕ ਗਏ। ਇਹ ਸਾਰੀ ਸੰਗਤ ਗੱਲਾਂ ਆਪਣੀਆਂ ਦੇਸੀ ਨੇ, ਸੌਖੀਆਂ, 10 ਸਾਲ ਦਾ ਬੱਚਾ ਵੀ ਸਮਝ ਸਕਦਾ। 2019 ਲਈ ਆਹ ਮੰਗਣਾ, ਗੁਰੂ ਨਾਨਕ ਜਪ ਜਪ ਸਦ ਜੀਵਾਂ। ਇਹਦਾ ਕੀ ਮਤਲਬ? ਜੋ ਵੀ ਕੁਝ ਜ਼ਿੰਦਗੀ ਵਿੱਚ ਆਵੇ ਧਿਆਨ ਤੇਰੀ ਬਾਣੀ ਵੱਲ ਹੀ ਜਾਵੇ। ਆਖੋ ਸਾਹਿਬ। ਇਹ ਗੱਲ ਕੋਈ ਸਾਲ ਕੁ ਦੀ ਹੋਏਗੀ, ਦਾਸ ਭਲਾਈ ਕੇਂਦਰ ਬੈਠਾ ਸੀ ਤੇ ਮੈਂ ਪੁੰਜਿਆ ਹੀ ਪਹਿਲਾਂ। ਆਵਾਜ਼ ਜਿੰਨੀ ਪੇਟੀ ਮੇਰੇ ਅੱਗੇ ਪਈ ਹੁੰਦੀ ਤੇ ਇੱਕ ਸੱਜਣ ਕਮਰੇ 'ਚ ਆਇਆ, ਭਲਾਈ ਕੇਂਦਰ ਅੰਮ੍ਰਿਤਸਰ, ਜਿੱਥੇ 2400 ਵਿਧਵਾ ਬੀਬੀਆਂ ਹੋਰ ਸਾਰਾ ਕੰਪਿਊਟਰ ਸਿਲਾਈ ਕਢਾਈ। ਇੱਕ ਸੱਜਣ ਕਮਰੇ 'ਚ ਆਇਆ ਜੀ, ਉਹਨੇ ਕੋਈ ਕੱਪੜੇ 'ਚ ਚੀਜ਼ ਬੰਨੀ ਬੜੀ ਭਾਰੀ ਤੇ ਮੇਰੇ ਕੋਲ ਰੱਖੀ ਤੇ ਮਠਿਆਈ ਦਾ ਡੱਬਾ ਉਹ ਪੇਟੀ 'ਤੇ ਰੱਖਿਆ। ਮੈਂ ਬੜਾ ਹੈਰਾਨ ਵੀ ਕੀ ਲਿਆਇਆ ਕੱਪੜੇ 'ਚ ਬਲੇਟਿਆ, ਤੇ ਉੱਚੀ ਸਾਰੀ ਮੈਨੂੰ ਕਹਿੰਦਾ ਅੱਜ ਸ਼ੁੱਕਰਵਾਰ ਹੈ, ਤੁਸੀਂ ਸ਼ਨੀ ਐਤ ਬਾਹਰ ਜਾਣਾ। ਸਾਲ ਦੀ ਗੱਲ ਹੈ, ਮੈਨੂੰ ਕਹਿੰਦਾ ਅੱਜ ਸ਼ੁੱਕਰਵਾਰ ਹੈ, ਸ਼ਨੀ ਐਤ ਬਾਹਰ ਜਾਣਾ, ਮੈਂ 5 ਇੱਟਾਂ ਲਿਆਇਆ, ਅਰਦਾਸ ਕਰ ਦਿਓ ਮੈਂ ਪਲਾਟ ਦੀ ਨੀਂਹ ਰੱਖਣੀ। ਆਖੋ ਸਾਧਨਾ। ਇੱਕ ਸਾਹ ਜੀ ਸਾਰੀਆਂ ਗੱਲਾਂ ਕਹਿ ਗਿਆ, 5 ਇੱਟਾਂ ਲਿਆਇਆ, ਅਰਦਾਸ ਕਰ ਦਿਓ ਪਲਾਟ ਦੀ ਨੀਂਹ ਰੱਖਣੀ। ਮੈਂ ਸੋਚੀ ਪੈ ਗਿਆ ਵੀ ਮਰਿਆਦਾ ਕੀ ਬਣਦੀ, ਮਰਿਆਦਾ ਵੇਖਣੀ ਪੈਂਦੀ। ਮੈਂ ਇੱਟਾਂ ਵੱਲ ਵੇਖੀ ਗਿਆ, ਡੱਬੇ ਵੱਲ ਵੇਖੀ ਗਿਆ, ਉਹਦੇ ਵੱਲ ਵੇਖੀ ਗਿਆ। ਇਹ ਗੱਲ ਨਿੱਕੀ ਜਿਹੀ ਪਰ ਵਿੱਚੋਂ ਲੈਣਾ ਕੋਈ। ਫਿਰ ਮੈਂ 1 ਮਿੰਟ ਸੋਚ ਕੇ ਨਾ ਜੇ ਹੱਥ ਜੋੜੇ, ਮੈਂ ਕਿਹਾ ਜੀ ਤੁਹਾਡਾ ਹੁਕਮ ਹੈ ਤੇ ਮੈਂ ਅਰਦਾਸ ਕਰ ਦੇਣਾ। ਆਖੋ ਸਾਧਨਾ। ਹਾਂ, ਇੱਟਾਂ ਦੀ ਅਰਦਾਸ ਕਰ ਦੇਣਾ, ਤੁਸੀਂ ਲੈ ਜਾਓ, ਐਤਵਾਰ ਨਹੀਂ ਰੱਖ ਦੇਣੀ ਅਸੀਂ ਬਾਹਰ। ਪਰ ਮੈਂ ਕਿਹਾ ਮੇਰੇ ਮਨ ਦੀ ਭਾਵਨਾ ਹੈ, ਗੁਰੂ ਨਾਨਕ ਤੋਂ ਬਿਨਾਂ ਨਾ ਤੁਰੋ। ਆਖੋ ਸਾਧਨਾ। ਇਹ ਗੱਲ ਨੂੰ ਸਮਝ, ਉਹਦੇ ਬਿਨਾਂ ਨਾ ਤੁਰੋ, ਉਹਨੂੰ ਲੈ ਕੇ ਤੁਰੋ। ਕਹਿੰਦਾ ਕੀ ਮਤਲਬ? ਮੈਂ ਕਿਹਾ ਨੀ ਹਫ਼ਤਾ ਲੇਟ ਰੱਖ ਲੈ, ਪਰ ਸਾਰਾ ਪਰਿਵਾਰ ਰਲ ਕੇ ਭਾਵੇਂ 51 ਜਪਜੀ ਸਾਹਿਬ ਕਰ ਲਓ, ਭਾਵੇਂ 101 ਜਪਜੀ ਸਾਹਿਬ ਕਰ ਲਓ, 150 ਜਪਜੀ ਸਾਹਿਬ ਕਰ ਲਓ, 5 ਮੈਂਬਰ ਉਹ ਘਰ ਦੇ ਜਿੰਨੇ ਵੀ ਕਰ ਸਕਦੇ ਹੋ ਕਰ ਲਓ, ਉਸ ਤੋਂ ਬਾਅਦ ਨੀ ਰੱਖੋ। ਤੇ ਮੈਨੂੰ ਭੋਲੇ ਭਾ ਕਹਿੰਦਾ, ਕਹਿੰਦਾ ਉਹਦੇ ਨਾਲ ਕੀ ਹੋ ਜਾਏਗਾ? ਆਖੋ ਸਾਧਨਾ।
ਵੀ ਪਹਿਲੇ ਜਪਜੀ ਸਾਹਿਬ ਦਾ ਲੜ ਫੜ ਕੇ ਫਿਰ ਨੀ ਰੱਖਾਂਗੇ, ਇਹਦੇ ਨਾਲ ਕੀ ਹੋ ਜਾਏਗਾ? ਮੈਂ ਕਿਹਾ ਭੁੱਲਿਆ, ਜ਼ਮੀਨ ਅਸਮਾਨ ਦਾ ਫਰਕ ਹੈ। ਸੁਣ ਲਓ ਸੰਗਤ, ਗੱਲ ਬਿਲਕੁਲ ਸਾਦੀ ਹੈ, 10 ਸਾਲ ਦਾ ਬੱਚਾ ਵੀ ਸਮਝੇਗਾ ਕਥਾ ਕੀ ਹੋ ਰਹੀ ਹੈ। ਗੁਰੂ ਨਾਨਕ ਜਪ ਜਪ ਸਦ ਜੀਵਾਂ ਕੀ ਹੈ ਆਏ। ਮੈਂ ਕਿਹਾ ਭੁੱਲਿਆ, ਇਹ ਮੈਂ ਅਰਦਾਸ ਕਰ ਦੇਣਾ ਨਹੀਂ ਰੱਖਦੇ, ਜੋ ਕਰਮਾਂ 'ਚ ਲਿਖਿਆ ਨਾ ਵਰਤੇਗਾ, ਜੇ ਕਰਮਾਂ 'ਚ ਲਿਖਿਆ ਨਾ ਉਹ ਸਾਰੀ ਚੱਲਦਿਆਂ ਗੁਆਂਢੀ ਨੇ ਝਗੜਾ ਪੈਣਾ ਤੇ ਪਏਗਾ, ਜੇ ਕਰਮਾਂ 'ਚ ਲਿਖਿਆ ਨਾ ਉਹ ਸਾਰੀ ਚੱਲਦਿਆਂ ਨਗਰ ਨਿਗਮ ਨੇ ਕੁਝ ਪ੍ਰੋਬਲਮ ਪੈਦਾ ਕਰਨੀ ਤੇ ਕਰੇਗੀ, ਜੇ ਕਰਮਾਂ 'ਚ ਲਿਖਿਆ ਨਾ ਉਹ ਸਾਰੀ ਹੁੰਦਿਆਂ ਇਹ ਮੁਸ਼ਕਲ ਆਉਣੀ ਤੇ ਆਏਗੀ। ਮੈਂ ਕਹਿੰਦਾ, ਮੈਂ ਉਹਨੂੰ ਕਿਹਾ, ਮੈਂ ਕਿਹਾ ਭੁੱਲਿਆ, ਮੈਂ ਗੁਰੂ ਦੀ ਕਿਰਪਾ ਨਾਲ ਕਹਿੰਦਾ, ਜੇ ਗੁਰੂ ਨਾਨਕ ਨੂੰ ਨਾਲ ਲੈ ਕੇ ਚੱਲੇਗਾ, ਜਪਜੀ ਸਾਹਿਬ ਗੁਰੂ ਨਾਨਕ ਕੀ ਹੈ ਉਹਨੂੰ ਨਾਲ ਲੈ ਕੇ ਚੱਲੇਗਾ ਨਾ, ਭਾਵੇਂ 101 ਭਾਵੇਂ 150 ਭਾਵੇਂ 51 ਜਿੰਨੀ ਤੁਹਾਡੇ ਪਰਿਵਾਰ ਦੀ ਹਿੰਮਤ ਹੈ, ਬਾਕੀ ਨਿਤਨੇਮ ਤੋਂ ਇਲਾਵਾ। ਮੈਂ ਕਿਹਾ ਪਹਿਲੇ ਜਪਜੀ ਸਾਹਿਬ ਦਾ ਲੜ ਫੜ ਕੇ ਚੱਲੇਗਾ ਨਾ। ਮੈਂ ਕਿਹਾ ਜਿੱਦਣ ਤੇਰੇ ਪਲਾਟ ਵਿੱਚ ਅਰਦਾਸ ਹੋਏਗੀ ਨਾ ਨੀਂਹ ਦੀ, ਜੇ ਜਪਜੀ ਸਾਹਿਬ ਦਾ ਲੜ ਪਹਿਲੇ ਪਰਿਵਾਰ ਨੇ ਫੜਿਆ ਹੋਏਗਾ, ਤੇ ਮੈਂ ਕਿਹਾ ਮੈਂ ਗੁਰੂ ਦੀ ਕਿਰਪਾ ਨਾਲ ਕਹਿੰਦਾ, ਉਹ ਨੀਂਹ ਰੱਖਣ ਵੇਲੇ ਇਕੱਲਾ ਇੰਜੀਨੀਅਰ ਨਹੀਂ ਆਏਗਾ, ਇਕੱਲੇ ਮਿਸਤਰੀ ਨਹੀਂ ਆਉਣਗੇ, ਇਕੱਲੇ ਮਜ਼ਦੂਰ ਨਹੀਂ ਆਉਣਗੇ, ਇਕੱਲਾ ਠੇਕੇਦਾਰ ਨਹੀਂ ਆਏਗਾ, ਇਕੱਲੇ ਤੇਰੇ ਰਿਸ਼ਤੇਦਾਰ ਨਹੀਂ ਆਉਣਗੇ। ਜੇ ਜਪਜੀ ਸਾਹਿਬ ਦਾ ਲੜ ਫੜ ਕੇ ਅਰਦਾਸ ਕਰੇਗਾ, ਗੁਰੂ ਗੋਬਿੰਦ ਸਿੰਘ ਜੀ ਸ਼ਹੀਦ ਸਿੰਘਾਂ ਦੀ ਡਿਊਟੀ ਲਾ ਦਿੰਦੇ ਨੇ ਵੀ ਇਹਨੇ ਜਪਜੀ ਸਾਹਿਬ ਦਾ ਲੜ ਫੜਿਆ, ਅਰਦਾਸ ਵੇਲੇ ਤੁਸੀਂ ਵੀ ਪਹੁੰਚੋ ਤੇ ਸਾਰੇ ਵਿਘਨ ਨਾਸ ਕਰ ਆਓ। ਆ ਜਪਜੀ ਸਾਹਿਬ ਮੰਗ ਰਹੇ ਆ, ਗੁਰੂ ਨਾਨਕ ਜਪ ਜਪ ਸਦ ਜੀਵਾਂ। ਤੁਹਾਡਾ ਮਨ ਬਣਿਆ, ਮੈਂ ਬੱਚੇ ਦੀ ਕੈਨੇਡਾ ਦੀ ਫਾਈਲ ਲਾਣੀ, ਵੀਜ਼ੇ ਦੀ ਲਾ ਦਿਓ, ਕਰਮ ਵਰਤਣਗੇ। ਪਰ ਮਨ ਬਣਿਆ ਫਾਈਲ ਲਾਣੀ ਤੇ ਲੈਣ ਤੋਂ ਪਹਿਲਾਂ ਤੁਸੀਂ ਹਾਜ਼ਰੀ ਲਾਈ, 100 ਜਪਜੀ, 1 ਜਪਜੀ ਸਾਹਿਬ ਇੱਥੋਂ 10 ਰੁਪਏ ਦੀ ਦੇਗ ਲਈ, ਕਿਰਪਾਨ ਭੇਟ ਕਰਾਈ, ਨਾਨਕ ਪਿਓ ਸਾਹਿਬ ਆ ਕੇ ਖਲੋ ਗਏ ਤੇ ਖਲੋ ਕੇ ਅਰਦਾਸ ਕੀਤੀ, ਗੁਰੂ ਨਾਨਕ ਸਾਹਿਬ ਇਹ ਸੇਵਾ ਲਈ ਤੁਸੀਂ 101 ਪਾਠਾਂ ਦੀ ਬੱਚੇ ਦੀ ਫਾਈਲ ਲਾਉਣ ਚੱਲਿਆ। ਮੈਂ ਗੁਰੂ ਦੀ ਕਿਰਪਾ ਨਾਲ ਕਹਿੰਦਾ, ਗੁਰੂ ਨਾਨਕ ਦੇ ਸ਼ਹੀਦ ਸਿੰਘ, ਕਲਗੀਆਂਲੇ ਦੇ ਸ਼ਹੀਦ ਸਿੰਘ ਨਾਲ ਜਾਣਗੇ ਤੁਹਾਡੇ। ਆ ਹੈ ਗੁਰੂ ਨਾਨਕ ਜਪ ਜਪ ਸਦ ਜੀਵਾਂ ਵੀ 2019 ਇਹੋ ਜਿਹਾ ਲਿਆ ਦਿਓ, ਪਹਿਲੇ ਤੈਨੂੰ ਨਾਲ ਲਵਾਂ ਫਿਰ ਤੁਰਾਂ, ਕਹਿ ਦਿਓ ਗੱਜ ਕੇ ਸਤਨਾਮ। ਮਰਦਾਨਾ ਜੀ ਅੱਜ ਕਿਉਂ ਪਿਆਰ ਵਿਖਾ ਰਹੇ ਹੋ? ਤੈ ਖੁਦਾ ਕਾ ਡੂਮ ਹੋ ਤੇਰਾ ਡੂਮ, ਤੈ ਖੁਦਾ ਨੂੰ ਪਾਇਆ ਹੋ ਤੁਧ ਨੂੰ ਪਾਇਆ, ਤੈ ਖੁਦਾ ਨੂੰ ਦੇਖਿਆ ਹੋ ਤੁਧ ਨੂੰ ਦੇਖਿਆ, ਤੇਰਾ ਕਹਾ ਖੁਦਾ ਕਰਤਾ ਹੈ ਮੇਰਾ ਕਹਾ ਤੂੰ। ਤੇ ਭਾਈ ਮਰਦਾਨਾ ਜੀ ਕਹਿੰਦੇ, ਅੱਜ ਮੇਰੀ ਅਰਦਾਸ ਏ, ਮੇਰੀ ਕੁੱਲ ਦੀ ਤੁਹਾਡੇ ਚਰਨਾਂ ਨਾਲ ਨਿਭਜੇ। ਤੇ ਮਹਾਰਾਜ ਕਹਿੰਦੇ, ਤੇਰੀ ਕੁੱਲ ਵਿੱਚੋਂ ਜਿਹੜਾ ਜਪਜੀ ਸਾਹਿਬ ਨਾਲ ਜੁੜਿਆ ਰਹੇਗਾ ਉਹ ਮੈਨੂੰ ਪਾਏਗਾ, ਕਹਿ ਦਿਓ ਗੱਜ ਕੇ ਸਤਨਾਮ।